विनिंग पंजाब देख रहे हो तुसी ते मैं हाँ लखविंदर सिंह मान। इस वेले दी वड्डी खबर पंजाब दी सियासत तो भगवंत मान एक बार फिर तो एक्शन मोड दे विच आए ने। इस बार उन्होंने गल की है करजे की, क्योंकि हर एक सरकार भावें पिछले सरकारों की गल करिए पंजाब दे करजे की गल कर दी रही ने। हुण भगवंत मान ने भी इस करजे की गल की है, लेकिन नवे किले अदाज दे विच उन्होंने करजे की गल की है भी करजा आखिर चढ़िया किवें। सो इस बारे करजा चढ़िया किवें, उस उपर किस तरह का एक्शन भगवंत मान वालों लिया जा रहा, तो इस एक्शन के दौरान शक की सूई किन्ना किन्ना उपर घूमती हुई नजर आ रही है। यह पूरी विस्तार जानकारी दे ली मेरे नाल जुड़े ने मेरे सीनियर सहयोगी अवतार सिंह गिल साहब। गिल साहब, किस तरह की खबर है जी, करजे को लैके किस तरह का एक्शन भगवंत मान की सरकार वालों देखने को मिल रहा है? हाँ बिल्कुल लखविंदर जी, देखो बड़ा स्वागत योग फैसला है। चलो देर नाल सही कोई तो जागया, किसी ने तो पंजाब बारे सोचा कि आखिर पंजाब दे उत्ते एडा वड्डा करजा किस तरह दे नाल चढ़ गया। पहला भी अक्सर गल्लां हुंदियां रहियां ने कि पंजाब दे उत्ते जिहड़ा करजा हैगा जी, यह करजा ब्याज दे नाल ही चढ़ता रहा। देखो ब्याज दे नाल एडा वड्डा करजा नहीं चढ़ सकता। तो दूजे पासे पिछले दिनी मानोर ने एक बयान जारी किया सी, जिस विच कहा गया सी कि करजा 3 लाख करोड़ का नहीं बल्कि 4 लाख करोड़ का जी, जिहदे बारे यह भी कहा गया सी कि वाइट पेपर भी जारी करांगे जी। तां हुण वड्डा एक्शन कहा जा सकदा जिस तरह दे नाल हुण जांच की गल की जा रही है, क्योंकि देखो जदों दा देश आजाद होया उस तो बाद जिहड़ा पंजाब आ उह छोटा हुंदा चला गया, उस तो छोटा हुंदा चला गया, लेकिन जिहड़ा करजे दा भार उह वड्डे तो वड्डा हुंदा चला गया। लेकिन जेकर गल करिए जिस तरह दे नाल जिहड़े राजनीतिक लोक ने जिहड़े इत्थे वड्डियां कुर्सियां ते विराजमान रहे ने, 5-5 वार मुख्यमंत्री बने, 2-2 वार मुख्यमंत्री बने ने, तां सवाल उहनां ते भी खड़े हुंदे ने कि आखिर उहनां नूं क्यों सुरत नहीं आई इस गल की कि पंजाब दे उत्ते इन्ना वड्डा करजा चढ़ रहा है, क्यों जिहड़ियां सरकारी जमीना सी महंगे भाअ दीआं जमीना उह सस्ते भाअ दे विच वेचीआं गईआं। किस तरह दे नाल सुखबीर सिंह बादल होरी अक्सर कहिंदे नजर आउंदे ने कि साडी ट्रांसपोर्ट तां 1947 तों पहलां दी है जी। चलो मन लैंदे आ बहुत सारे लोकां दे बिजनेस ने जिहड़े 1947 तों पहलां दे हैगे ने, लेकिन इन्ने वधे फुले तां किसे दे वी बिजनेस नहीं कि 6 बसां तों 600 बसां हो जाण। इहनां दे आपणे वी इहनां ते निशाने लाउंदे रहे ने। जेकर गल कर लईए मनप्रीत बादल वी सियासतदान ही है, उहनां कोल वी बसां हैगीआं ने, लेकिन उहनां दीआं 600 क्यों नहीं होईआं जी? तां वड्डे वड्डे होटल बन गए चंडीगढ़ दे विच, 5-17 होटल बन गए, गुड़गावां दे विच होटल बन गए, वड्डे वड्डे फार्मां, उसे कहिंदे साडे कोल जमीन है जी। जमीन तो पंजाब के होर जिमीदार भी है जिन्हों को बहुत वड्डा वड्डा रकबा हैगा, शायद बादलों नालों भी वड्डे रकबे वाले बैठे ने पंजाब दे विच, तो वह इन्ने खुशहाल क्यों नहीं हुए जी? सवाल तो खड़े होंगे ने। फिर गल कर लैंदे आ कैप्टन अमरिंदर सिंह सत्ता चाहते हैं, लेकिन उन्होंने वालों भी इस मामले को लैके कोई गलबात नहीं, सारा मामला ठंडे बस्ते दे विच। जो आउंदे ने उस समय कैप्टन अमरिंदर सिंह बुरी तरह दे नाल करजे ही होंगे ने जी, तो राजनीति दे विच आउण तों बाद सारे करजे भी उड पुट जांदे ने, जिहड़ियां जायदादां सरकार दे अधीन हो गईआं सी उह वी उहनां दीआं वापस उहनां नूं मिल जांदीआं ने। चंडीगढ़ दे विच वी महल बण जांदे ने, दुबई दे विच वी होटल बण जांदे ने, वड्डे वड्डे कारोबार खड़े हो जांदे ने। तां देखो मान साहिब, इह जरूरी सी, इह जांच होणी जरूरी सी, कल्ले इह 2 परिवार ही नहीं बल्कि पंजाब दे विच होर बहुत सारे मगरमच्छ बैठे ने जिन्हां ने पंजाब नूं रज के लुट्टिआ। इस मामले की जांच जरूर होनी चाहिए, जिस तरह करजे की जांच की गल भगवंत मान होर ने की है, पर सवाल यह उठता है कि जांच करवाई कि जाऊगी जी? जेकर कोई रीढ़ की हड्डी वाले बंदे जांच करनगे जिन्हों का जमीर नहीं मरिया होया, तो इस जांच के बहुत कुछ निकल के सामने आऊगा। जेकर कह लिए कि एक खाना पूर्ति की गई कि बस लोगों के हंझू पूंजे गए ने, फिर इस कुछ भी नहीं निकलना। लेकिन वड्डा सवाल यह खड़ा हुंदा है कि एडा वड्डा करजा 4 लाख करोड़ रुपए का करजा, बेशक विरोधियों ने भी भगवंत मान नूं निशाने ते लैणा शुरू करता है कि भगवंत मान तो आप सरकार बनते ही नरेंद्र मोदी और वो करजा मंगण चले गए सी, तो देखो उन्होंने इन्हों निशाने ते लैणा ही लैणा, क्योंकि उन्होंने भी नजर आ रहा है कि हुण साडा जिहड़ा जिस तरह दे नाल सी पंजाब नूं लुट्टिआ, ਉਹ ਸਾਰੀਆਂ ਗੱਲਾਂ ਹੁਣ ਜਨਤਕ ਹੋਣਗੀਆਂ, ਪਬਲਿਕ ਡੋਮੇਨ ਦੇ ਵਿੱਚ ਜਾਊਗੀ ਸਾਰੀ ਗੱਲ, ਕਿਉਂਕਿ ਮਸਲਾ ਹੀ ਭਗਵੰਤ ਮਾਨ ਨੇ ਅਜਿਹਾ ਛੇੜ ਦਿੱਤਾ ਜਿਸ ਦੇ ਵਿੱਚ ਇਹ ਸਾਰੀ ਗੱਲ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਉੱਠਣੀ ਹੈ। ਲੇਕਿਨ ਹੁਣ ਸਰਕਾਰ ਚਲਾਉਣ ਦੇ ਲਈ ਜੇਕਰ ਇੱਕ ਬੰਦਾ ਜਾਂਦਾ ਉਹਨੂੰ ਖਾਲੀ ਖਜ਼ਾਨਾ
ਮਿਲਦਾ ਜਿਹੜੀ ਮੁਲਾਜ਼ਮ ਨੇ ਉਹਨਾਂ ਦੀ ਤਨਖਾਹਾਂ ਦੇਣ ਤੱਕ ਦੇ ਪੈਸੇ ਹੈ ਨਹੀਂ ਤਾਂ ਉਹਨਾਂ ਨੂੰ ਪੈਸੇ ਦੀ ਲੋੜ ਤਾਂ ਹੈ ਤਾਂ ਕੇਂਦਰ ਕੋਲੋਂ ਹੀ ਮੰਗਣੇ ਨੇ ਹੋਰ ਕਿਹੜਾ ਕੈਨੇਡਾ ਅਮਰੀਕਾ ਤੋਂ ਮੰਗਣ ਜਾਣਾ ਜੀ ਤਾਂ ਦੇਖੋ ਸਵਾਲ ਉਹੋ ਜਿਹੇ ਕਰੋ ਜਿਹੜੇ ਜਾਇਜ਼ ਹੋਣ ਜੀ ਦੇਖੋ ਜਿਸ ਤਰ੍ਹਾਂ ਦੇ ਨਾਲ ਹੁਣ ਭਗਵੰਤ ਮਾਨ ਉਹਨਾਂ ਨੇ ਕਿਹਾ ਕਿ ਇਸ ਦੀ ਜਾਂਚ ਕਰਵਾਈ ਜਾਊਗੀ ਹੁਣ ਦੇਖਣਾ ਇਹ ਹੋਵੇਗਾ ਕਿ ਕਿਸ ਤਰ੍ਹਾਂ ਦੇ ਜਿਹੜੇ ਲੋਕ ਨੇ ਜਿਹਨਾਂ ਨੂੰ ਜਾਂਚ ਦੇ ਵਿੱਚ ਲਿਆ ਜਾਂਦਾ ਜਿਹੜੇ ਇਹ ਜਾਂਚ ਕਰਨਗੇ ਜੀ ਕਿ ਬੇਅਦਬੀ ਮਾਮਲਿਆਂ ਵਾਂਗ ਇਸ ਦੀ ਜਾਂਚ ਹੋਏਗੀ ਕਿ ਐਸ ਆਈ ਟੀਆਂ ਬਣਾ ਤੀਆਂ ਜਾਂ ਫਿਰ ਰਿਟਾਇਰ ਜਿਹੜੇ ਜੱਜ ਹੈਗੇ ਨੇ ਉਹਨਾਂ ਨੂੰ ਜਾਂਚ ਤੇ ਲਾ ਦਿੱਤਾ ਤੇ ਮੁੜ ਕੇ ਰਿਪੋਰਟਾਂ ਦੇ ਵਿੱਚੋਂ ਕੱਢਣ ਪਾਉਣ ਨੂੰ ਕੁਛ ਨਹੀਂ ਮਿਲਿਆ ਔਰ ਅਗਰ ਇਹ ਕਰਜ਼ੇ ਦੀ ਜਾਂਚ ਕਰਵਾਈ ਜਾਂਦੀ ਹੈ ਤਾਂ ਭਗਵੰਤ ਮਾਨ ਸਾਹਿਬ ਨੂੰ ਇਹ ਵੀ ਜ਼ਰੂਰ ਚਾਹੀਦਾ ਕਿ ਇਹ ਜਿਹੜੀ ਜਾਂਚ ਹੈ ਬਹੁਤ ਜ਼ਿਆਦਾ ਤੇਜ਼ੀ ਨਾਲ ਹੋਣੀ ਚਾਹੀਦੀ ਆ ਔਰ ਸਰਕਾਰ ਦੇ ਰਹਿੰਦਿਆਂ ਰਹਿੰਦਿਆਂ ਇਸ ਦਾ ਫੈਸਲਾ ਵੀ ਹੋ ਜਾਣਾ ਚਾਹੀਦਾ ਕਿਉਂਕਿ ਦੇਖੋ ਜੇਕਰ ਸਰਕਾਰ ਬਦਲ ਗਈ ਫਿਰ ਇਸ ਗੱਲ ਚੋਂ ਕੁਛ ਨਹੀਂ ਨਿਕਲਣਾ ਇਹ ਸਿਰਫ ਰੌਲੇ ਰੱਪੇ ਹੇਠ ਦੱਬ ਕੇ ਰਹਿ ਜਾਣੀ ਆ ਗਿੱਲ ਸਾਹਿਬ ਜੇਕਰ ਹੁਣ ਇਹ ਜਾਂਚ ਹੁੰਦੀ ਹੈ ਜੀ ਸਹੀ ਤਰੀਕੇ ਦੇ ਨਾਲ ਹੁੰਦੀ ਹੈ ਜਿਵੇਂ ਤੁਸੀਂ ਵੈਸੇ ਆਪਣੇ ਜਵਾਬ ਦੇ ਵਿੱਚ ਇੱਕ ਸਵਾਲ ਵੀ ਚੱਕਤਾ ਸਰਕਾਰ ਦੇ ਉੱਪਰ ਤੁਸੀਂ ਬੇਅਦਬੀ ਦੀ ਗੱਲ ਕੀਤੀ ਕਿਉਂਕਿ ਬੇਅਦਬੀ ਤੇ ਵੀ ਅਕਸਰ ਆਮ ਆਦਮੀ ਪਾਰਟੀ ਵਾਲੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਕਹਿੰਦੇ ਸੀ ਵੀ ਜਾਂਚ ਹੋਈ ਪਈ ਹੈ ਕਾਰਵਾਈ ਕਰਨੀ ਹੈ ਲੇਕਿਨ ਮਹੀਨਾ ਬੀਤ ਗਿਆ ਕਾਰਵਾਈ ਨਹੀਂ ਹੋਈ ਹੁਣ ਜੇਕਰ ਕਾਰਵਾਈ ਹੁੰਦੀ ਹੈ ਕਿਉਂਕਿ ਜਿਸ ਮਨਸ਼ਾ ਦੇ ਅਕੋਰਡਿੰਗ ਭਗਵੰਤ ਮਾਨ ਜੀ ਦਾ ਬਿਆਨ ਆਇਆ ਵੀ ਨਾ ਕੋਈ ਸਕੂਲ ਬਣਿਆ ਨਾ ਕਾਲਜ ਨਾ ਕੋਈ ਯੂਨੀਵਰਸਿਟੀਆਂ ਬਣੀਆਂ ਨੇ ਫਿਰ ਇਹ ਪੈਸਾ ਇੰਨਾ ਕਰਜ਼ਾ ਚੜ੍ਹਿਆ ਕਿਉਂ ਆ ਲੋਕਾਂ ਨੂੰ ਤਾਂ ਕੋਈ ਸਹੂਲਤਾਂ ਵੀ ਨਹੀਂ ਮਿਲੀਆਂ ਕਰਜ਼ਾ ਕਿਉਂ ਚੜ੍ਹਿਆ ਜੇਕਰ ਇਹਦੀ ਜਾਂਚ ਹੁੰਦੀ ਹੈ ਕਿਵੇਂ ਦੇਖ ਰਹੇ ਹੋ ਕਿਹੜੇ ਕਿਹੜੇ ਵੱਡੇ ਲੀਡਰਾਂ ਦੇ ਉੱਪਰ ਕਿਉਂਕਿ ਗੱਲ ਤਾਂ ਲੀਡਰਾਂ ਦੀ ਚੁੱਕਣੀ ਹੈ ਪੈਸਾ ਜੇ ਖਾਧਾ ਤਾਂ ਖਾਧਾ ਲੀਡਰਾਂ ਨੇ ਆਮ ਲੋਕ ਤਾਂ ਖਾ ਨਹੀਂ ਗਏ ਤਾਂ ਸ਼ੱਕ ਦੀ ਸੂਈ ਕਿਹੜੇ ਕਿਹੜੇ ਲੀਡਰਾਂ ਦੇ ਛੇਤੀ ਘੁੰਮੇਗੀ ਬਿਲਕੁਲ ਦੇਖੋ ਜੀ ਮਾਨ ਸਾਹਿਬ ਜਿਹੜੀਆਂ ਪਹਿਲਾਂ ਰੂਲਿੰਗ ਪਾਰਟੀਆਂ ਰਹੀਆਂ ਨੇ ਜਾਂ ਫਿਰ ਜਿਹੜੇ ਵੱਡੇ ਤਖਤਾਂ ਤੇ ਬੈਠੇ ਰਹੇ ਨੇ ਮੁੱਖ ਮੰਤਰੀ ਪੰਜ ਪੰਜ ਵਾਰ ਰਹੇ ਨੇ ਦੋ ਦੋ ਵਾਰ ਰਹੇ ਨੇ ਸੂਈ ਤਾਂ ਉੱਧਰ ਹੀ ਘੁੰਮਣੀ ਹੈ ਨਾ ਸਿੱਧੀ ਸਿੱਧੀ ਜੀ ਕਿਉਂਕਿ ਦੇਖੋ ਸੁਖਬੀਰ ਬਾਦਲ ਉਹਨਾਂ ਦੀ ਜਾਇਦਾਦ ਦੇ ਵਿੱਚ ਅਥਾਹ ਵਾਧਾ ਹੋਇਆ ਜੇ ਆਪਾਂ ਕਹਿ ਦਈਏ ਕਿ 100% ਵਾਧਾ ਜੀ ਸਾਰੀ ਦੁਨੀਆ ਕਰੋਨਾ ਕਾਲ ਦੀ ਗੱਲ ਕਰ ਰਹੇ ਹਾਂ ਸਾਰੀ ਦੁਨੀਆ ਕਰੋਨਾ ਕਾਲ ਦੇ ਵਿੱਚ ਘਾਟੇ ਦੇ ਵਿੱਚ ਜਾ ਰਹੀ ਸੀ ਲੇਕਿਨ ਇਹਨਾਂ ਦਾ ਬਿਜ਼ਨਸ ਹੈ ਜਿਹੜਾ ਉਹ ਵਾਧੇ ਦੇ ਵਿੱਚ ਜਾ ਰਿਹਾ ਸੀ ਜੀ ਦੇਖੋ ਕਿੱਡੀ ਵੱਡੀ ਤ੍ਰਾਸਦੀ ਹੈਗੀ ਹੈ ਕਿ ਆਖਰ ਇਹੋ ਜਿਹੀ ਕਿਹੜੀ ਇਹਨਾਂ ਕੋਲੇ ਅਲਾਦੀਨ ਦਾ ਚਿਰਾਗ ਹੈ ਜਾਂ ਕਿਹੜੀ ਜਾਦੂ ਦੀ ਛੜੀ ਹੈ ਵੀ ਜਿਹਦੇ ਨਾਲ ਇਹਨਾਂ ਦੇ ਲੱਖਾਂ ਕਰੋੜਾਂ ਰੁਪਈਆਂ ਦੇ ਜਿਹੜੇ ਕਰਜ਼ੇ ਨੇ ਉਹ ਉੱਡ ਜਾਂਦੇ ਨੇ ਜੀ ਲੱਖਾਂ ਕਰੋੜਾਂ ਰੁਪਈਆਂ ਦੀਆਂ ਜਾਇਦਾਦਾਂ ਹਜ਼ਾਰਾਂ ਕਰੋੜਾਂ ਦੀਆਂ ਜਾਇਦਾਦਾਂ ਬਣ ਜਾਂਦੀਆਂ ਨੇ ਤਾਂ ਦੇਖੋ ਜਾਂਚ ਦਾ ਵਿਸ਼ਾ ਤਾਂ ਹੈਗਾ ਜਿਹੜਾ ਦੇਖੋ ਜਿਹੜੀਆਂ ਪਹਿਲਾਂ ਜਿਹੜੇ ਸੱਤਾ ਦੇ ਵਿੱਚ ਲੋਕ ਰਹੇ ਨੇ ਸੂਈ ਤਾਂ ਸਿੱਧੀ ਸਿੱਧੀ ਉੱਧਰ ਹੀ ਘੁੰਮਣੀ ਆ ਕਿਉਂਕਿ ਦੇਖੋ ਨਿਸ਼ਾਨੇ ਤੇ ਕੈਪਟਨ ਅਮਰਿੰਦਰ ਸਿੰਘ ਵੀ ਆਉਣਗੇ ਨਿਸ਼ਾਨੇ ਤੇ ਸੁਖਬੀਰ ਸਿੰਘ ਬਾਦਲ ਹੁਣ ਵੀ ਆਉਣਗੇ ਪ੍ਰਕਾਸ਼ ਸਿੰਘ ਬਾਦਲ ਵੀ ਆਉਣਗੇ ਰਜਿੰਦਰ ਕੌਰ ਭੱਠਲ ਵੀ ਆਉਣਗੇ ਹਰਚਰਨ ਸਿੰਘ ਬਰਾੜ ਵੀ ਆਉਣਗੇ ਕਿਉਂਕਿ ਪਹਿਲਾਂ ਪਹਿਲਾਂ ਜਿਹੜੇ ਮੁੱਖ ਮੰਤਰੀ ਰਹਿ ਕੇ ਗਏ ਨੇ ਤਾਂ ਉਹਨਾਂ ਸਾਰਿਆਂ ਦੇ ਉੱਤੇ ਸੂਈ ਤਾਂ ਘੁੰਮੇਗੀ ਕਿਉਂਕਿ ਦੇਖੋ ਜਾਂਚ ਇਹ ਨਹੀਂ ਹੈ ਕਿ 5 ਸਾਲ ਦੀ ਜਾਂਚ ਹੋਣੀ ਹੈ ਜੀ ਇਹ ਤਾਂ ਜਦੋਂ ਤੋਂ ਪੰਜਾਬ ਆਜ਼ਾਦ ਹੋਇਆ ਉਦੋਂ ਤੋਂ ਹੀ ਦੇਸ਼ ਆਜ਼ਾਦ ਹੋਇਆ ਉਦੋਂ ਤੋਂ ਹੀ ਜਾਂਚ ਹੋਣੀ ਹੈ ਨਾ ਕਿਉਂਕਿ ਜਦੋਂ ਤੇ ਮੁੱਖ ਮੰਤਰੀ ਬਣਦੇ ਆਏ ਨੇ ਕਰਜ਼ਾ ਤਾਂ ਉਦੋਂ ਹੀ ਚੜ੍ਹਨਾ ਸ਼ੁਰੂ ਹੋ ਗਿਆ ਸੀ ਜੀ ਲੇਕਿਨ ਜਿਹੜਾ ਵੱਧ ਕਰਜ਼ਾ ਚੜ੍ਹਿਆ ਔਰ ਵੱਧ ਜਾਇਦਾਦਾਂ ਵੇਚੀਆਂ ਗਈਆਂ ਨੇ ਉਹ ਹੋਇਆ ਜਦੋਂ ਅਕਾਲੀ ਦਲ ਦਾ 10 ਸਾਲ ਦਾ ਰਾਜ ਸੀ ਜੀ ਉਦੋਂ ਪੰਜਾਬ ਦੇ ਵਿੱਚੋਂ ਜੇਕਰ ਗੱਲ ਕਰ ਲਈਏ ਤਾਂ ਜਿਹੜੀਆਂ ਸਾਰੀਆਂ ਪ੍ਰਾਈਮ ਪ੍ਰੋਪਰਟੀਆਂ ਆਪਾਂ ਜਿਹਨਾਂ ਨੂੰ ਕਹਿ ਸਕਦੇ ਹਾਂ ਸਰਕਾਰੀ ਜਾਇਦਾਦਾਂ ਜਿਸ ਤਰ੍ਹਾਂ ਦੇ ਨਾਲ PWD ਦੇ ਰੈਸਟ ਹਾਊਸ ਹੁੰਦੇ ਨੇ ਜਾਂ ਫਿਰ PWD ਦੀਆਂ ਜ਼ਮੀਨਾਂ ਹੁੰਦੀਆਂ ਨੇ ਜਾਂ ਪੁੱਡਾਂ ਦੀਆਂ ਜ਼ਮੀਨਾਂ ਹੁੰਦੀਆਂ ਨੇ ਜੀ ਤਾਂ ਕਰਜ਼ਾ ਲਾਉਣ ਦੇ ਨਾਂ ਦੇ ਉੱਤੇ ਉਹ ਜ਼ਮੀਨਾਂ ਵੀ ਇੰਨੇ ਸਸਤੇ ਭਾਅ ਦੇ ਉੱਤੇ ਲੋਕਾਂ ਨੂੰ ਵੇਚੀਆਂ ਗਈਆਂ ਤੁਸੀਂ ਸੋਚ ਨਹੀਂ ਸਕਦੇ ਜੀ ਇਸ ਤਰ੍ਹਾਂ ਦੇ ਨਾਲ ਪੈਸਾ ਇਕੱਠਾ ਕੀਤਾ ਗਿਆ ਪ੍ਰਾਈਵੇਟ ਲੋਕਾਂ ਨੂੰ ਦਿੱਤੀਆਂ ਗਈਆਂ ਹੁਣ ਇਹ ਤਾਂ ਜਾਂਚ ਦੇ ਵਿੱਚ ਹੀ ਸਾਹਮਣੇ ਆਊਗਾ ਨਾ ਕਿ ਆਖਰ ਉਸ ਚੀਜ਼ਾਂ ਦੀ ਅਸਲੀਅਤ ਕੀ ਸੀ ਜੀ ਕਿਉਂਕਿ ਦੇਖੋ ਹੁਣ ਪਟਿਆਲੇ ਦੀ ਗੱਲ ਕਰ ਲੈਂਦੇ ਆਪਾਂ ਬਾਹਲੀ ਦੂਰ ਜਾਣ ਦੀ ਲੋੜ ਨਹੀਂ ਹੈਗੀ ਜੀ ਪਟਿਆਲੇ ਦੇ ਭੁਪਿੰਦਰਾ ਰੋਡ ਦੇ ਉੱਤੇ PWD ਦਾ ਗੈਸਟ ਹਾਊਸ ਸੀਗਾ ਜੀ ਜੋ ਕਿ ਹੈਰੀਟੇਜ ਇਮਾਰਤ ਸੀਗੀ ਜੀ ਉਸ ਨੂੰ ਅਕਾਲੀ ਸਰਕਾਰ ਨੇ ਤੜਵਾ ਕੇ ਉਹਦੀ ਨਿਲਾਮੀ ਕਰਾਤੀ ਜੀ ਦੂਜੀ ਗੱਲ ਤੇ ਆ ਜਾਂਦੇ ਆ ਕਿਲਾ ਮੁਬਾਰਕ ਪਟਿਆਲੇ ਦਾ ਜਿਹੜਾ ਕਿ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੇ ਪਿਤਾ ਪੁਰਖੀ ਜਾਇਦਾਦ ਦੇ ਵਿੱਚ ਸੀ ਲੇਕਿਨ ਪੰਜਾਬ ਬਣਨ ਤੋਂ ਬਾਅਦ ਉਹ ਸਰਕਾਰ ਦੇ ਅੰਡਰ ਆ ਗਿਆ ਸੀ ਜੀ ਲੇਕਿਨ ਹੁਣ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ ਤਾਂ ਉਹੀ ਕਿਲਾ ਮੁਬਾਰਕ ਇੱਕ 5-17 ਹੋਟਲ ਹੈ ਜਿਹੜਾ ਉਹ ਬਣਾਉਣ ਦੇ ਲਈ ਲੀਜ਼ ਤੇ ਦੇ ਦਿੱਤਾ ਜਾਂਦਾ ਜੀ 90 ਸਾਲਾਂ ਉਹਦੀ ਲੀਜ਼ ਦੇ ਦਿੱਤੀ ਜਾਂਦੀ ਹੈ ਉਹ ਵੀ ਬਿਲਕੁਲ ਨਿਗੂਣੇ ਜਿਹੇ ਪੈਸਿਆਂ ਤੇ ਜੀ ਔਰ ਹੁਣ ਇਹ ਤਾਂ ਜਾਂਚ ਦੇ ਵਿੱਚ ਸਾਹਮਣੇ ਆਊਗਾ ਨਾ ਕਿ ਜੇ ਸਰਕਾਰ ਦੇ ਖਾਤੇ ਦੇ ਵਿੱਚ ਮੈਂ ਲੱਖ ਡੇਢ ਲੱਖ ਰੁਪਈਆ 2 ਲੱਖ ਰੁਪਈਆ ਦੇ ਕੇ ਸਰਕਾਰ ਦੇ ਖਾਤੇ 'ਚ ਪਾਤਾ ਕਿ ਇਹ ਜੀ ਅਸੀਂ ਲੀਜ਼ 'ਚ ਦੇ ਦਿੱਤਾ ਲੱਖ 2 ਲੱਖ ਰੁਪਈਏ 'ਚ
ਤੇ ਆਪ ਉੱਥੋਂ ਹਜ਼ਾਰਾਂ ਕਰੋੜ ਰੁਪਇਆ ਕੰਪਨੀਆਂ ਤੋਂ ਲੈ ਕੇ ਆਪਣੇ ਖਾਤਿਆਂ 'ਚ ਪਾ ਲਿਆ, ਇਹ ਤਾਂ ਸਾਰਾ ਕੁਛ ਜਾਂਚ ਸਜ਼ਾ ਹੋਊਗਾ ਕਿ ਕਿਸ ਤਰ੍ਹਾਂ ਦੇ ਨਾਲ। ਦੇਖੋ ਇਹ ਬਹੁਤ ਵੱਡੀ ਪ੍ਰਾਈਮ ਪ੍ਰੋਪਰਟੀ ਆ ਕਿਲਾ ਮੁਬਾਰਕ ਹੈ ਜਿਹੜਾ ਪਟਿਆਲੇ ਦਾ। ਮਲਕੇ ਗਿੱਲ ਸਾਹਿਬ ਕਹਿਣ ਦਾ ਮਤਲਬ ਜੀ, ਜੇਕਰ ਇਹ ਜਾਂਚ ਹੁੰਦੀ ਆ ਤੇ ਸਹੀ ਤਰੀਕੇ ਨਾਲ ਹੁੰਦੀ ਆ, ਕਿਉਂਕਿ ਜਾਂਚ ਦੇ ਐਲਾਨ ਤਾਂ ਕਰ ਦਿੱਤਾ ਭਗਵੰਤ ਮਾਨ ਨੇ, ਜੇ ਜਾਂਚ ਹੁੰਦੀ ਆ ਤਾਂ ਕਹਿ ਸਕਦੇ ਹਾਂ ਕੈਪਟਨ ਅਮਰਿੰਦਰ ਅਤੇ ਬਾਦਲ ਪਰਿਵਾਰ ਦੀਆਂ ਮੁਸ਼ਕਿਲਾਂ ਸਭ ਤੋਂ ਜ਼ਿਆਦਾ ਵਧਣਗੀਆਂ। ਬਿਲਕੁਲ ਬਿਲਕੁਲ ਜੀ, 100% ਮੁਸ਼ਕਿਲਾਂ ਬਦਲਣਗੀਆਂ, ਕਿਉਂਕਿ ਜੇਕਰ ਨਿਰਪੱਖ ਜਾਂਚ ਹੁੰਦੀ ਹੈ ਜੀ, ਕਿਉਂਕਿ ਦੇਖੋ ਪਿੱਛੇ ਜਿਹੜੀ ਸੱਤਾ ਰਹੀ ਹੈ, ਪਿਛਲੇ ਆਪਾਂ 20-25-30 ਸਾਲਾਂ ਦੀ ਗੱਲ ਕਰ ਲਈਏ ਤਾਂ ਇਹਨਾਂ ਦੇ ਵਿੱਚ ਹੀ ਸੱਤਾ ਘੁੰਮਦੀ ਰਹੀ ਹੈ ਜੀ, ਜਾਂ ਤਾਂ ਕੈਪਟਨ ਪਰਿਵਾਰ ਕੋਲ ਜਾਂ ਵਾਧੂ ਸਮਾਂ ਜਿਹੜੀ ਬਾਦਲ ਪਰਿਵਾਰ ਕੋਲ। ਸੋ ਗਿੱਲ ਸਾਹਿਬ ਬਿਲਕੁਲ ਜੀ, ਮਤਲਬ ਕਿ ਤੁਸੀਂ ਇਹ ਕਹਿੰਦਾ ਕਲੀਅਰ ਕਰਦੇ ਨਜ਼ਰ ਆਏ ਹੋ ਵੀ ਜਾਂਚ ਹੋਈ ਤਾਂ ਕੈਪਟਨ ਪਰਿਵਾਰ ਤੇ ਬਾਦਲ ਪਰਿਵਾਰ ਦੋ ਪਰਿਵਾਰ ਹੋਣਗੇ ਜਿਨ੍ਹਾਂ ਦੇ ਉੱਪਰ ਇਹ ਗਾਜ ਡਿੱਗੇਗੀ, ਕਿਉਂਕਿ ਜਾਂਚ ਦੇ ਐਲਾਨ ਤਾਂ ਹੋ ਚੁੱਕੇ ਨੇ। ਸੋ ਗਿੱਲ ਸਾਹਿਬ ਤੁਸੀਂ ਜਾਣਕਾਰੀ ਸਾਨੂੰ ਜ਼ਿਆਦਾ ਜਾਣਕਾਰੀ ਦਿੱਤੀ, ਉਹਦੇ ਲਈ ਤੁਹਾਡਾ ਧੰਨਵਾਦ ਜੀ। ਧੰਨਵਾਦ ਮਾਨ ਸਾਹਿਬ। ਸੋ ਇਹ ਸਾਡੇ ਸੀਨੀਅਰ ਸਹਿਯੋਗੀ ਅਵਤਾਰ ਸਿੰਘ ਗਿੱਲ ਸਾਹਿਬ, ਜਿਨ੍ਹਾਂ ਨੇ ਇਸ ਐਲਾਨ ਦੇ ਉੱਪਰ, ਕਿਉਂਕਿ ਜਾਂਚ ਦੀ ਗੱਲ ਕੀਤੀ ਹੈ ਭਗਵੰਤ ਮਾਨ ਜੀ ਨੇ, ਆਮ ਆਦਮੀ ਪਾਰਟੀ ਸਰਕਾਰ ਨੇ ਕਰਜ਼ੇ ਤੋਂ ਹੀ ਦੱਸਿਆ ਵੀ ਕਰਜ਼ੇ ਦੀ ਗੱਲ ਹਰ ਇੱਕ ਕਰ ਰਿਹਾ ਸੀ, ਲੇਕਿਨ ਕਰਜ਼ਾ ਵਧਿਆ ਕਿਵੇਂ, ਕਿਸ ਨੇ ਚੜ੍ਹਾਇਆ, ਕਿੱਥੇ ਕਰਜ਼ੇ ਦੇ ਪੈਸੇ ਵਰਤੇ ਗਏ, ਇਹਦੇ ਲਈ ਕਹਿੰਦੇ ਹੁਣ ਜਾਂਚ ਹੋਏਗੀ ਅਤੇ ਜਾਂਚ ਦੀ ਸੂਈ ਗਿੱਲ ਸਾਹਿਬ ਨੂੰ ਦੱਸ ਦਿੱਤੀ ਵੀ ਕਿੱਧਰ ਘੁੰਮਦੀ ਹੋਈ ਨਜ਼ਰ ਆ ਰਹੀ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਕੀ ਜਾਂਚ ਸੱਚਮੁੱਚ ਨਿਰਪੱਖ ਹੋਏਗੀ ਜਾਂ ਫਿਰ ਇੱਕ ਨਵਾਂ ਸ਼ੋਸ਼ਾ ਹੋਏਗਾ ਆਮ ਆਦਮੀ ਪਾਰਟੀ ਦਾ, ਸਿਰਫ ਲੋਕਾਂ ਦੇ ਵਿਖਾਵੇ ਲਈ ਜਾਂਚ ਕਰਕੇ ਸਭ ਨੂੰ ਕਲੀਨ ਚਿੱਟ ਦਿੱਤੀ ਜਾਵੇਗੀ, ਕਲੀਨ ਚਿੱਟ ਮਿਲੇਗੀ, ਜਾਂ ਫਿਰ ਕੋਈ ਵੱਡਾ ਮਗਰਮੱਛ ਕਬਜ਼ੇ ਦੇ ਵਿੱਚ ਆਉਂਦਾ, ਸਰਕਾਰ ਦੇ ਰਡਾਰ 'ਤੇ ਆਉਂਦਾ, ਇਹ ਸਭ ਜਾਣਨ ਦੇ ਲਈ ਨਵੀਆਂ ਅਤੇ ਤਾਜ਼ਾ ਖਬਰਾਂ ਦੇ ਲਈ ਬਣੇ ਰਹੋ ਵਿਨਿੰਗ ਪੰਜਾਬ ਦੇ ਨਾਲ।